ਮਰਵਾਤਾ ਈ। ਆਪੇ ਕਿਹਾ ਸੀ ਮੈਂ ਤੈਨੂੰ ਇੱਥੇ ਸੈਰ ਕਰਾਉਣ ਲੈ ਕੇ ਜਾਊਂ। ਚੱਲ ਕਰ ਲਈ ਨਾ ਹੁਣ, ਚੱਲ ਮੇਰਾ ਪੁੱਤ ਵਾਪਸ ਚੱਲੀਏ। ਮੈਂ ਹਾਲੇ ਹੋਰ ਵੀ ਸੈਰ ਕਰਨੀ ਹੈ। ਨਹੀਂ ਬਸ ਚੱਲੀਏ ਹੁਣ। ਮੈਨੂੰ ਨਹੀਂ ਪਤਾ ਵੀ ਮੈਂ ਝੂਟੇ ਵੀ ਲੈਣੇ, ਮੈਂ ਕਸ਼ਤੀ 'ਚ ਵੀ ਬਹਿਣਾ। ਕਸ਼ਤੀ 'ਚ ਜੇ ਉਲਟੀਆਂ ਆ ਗਈਆਂ ਤੇ ਬਾਅਦ 'ਚ ਸਿੱਧੀਆਂ ਕਿੰਨੇ ਕਰਨੀਆਂ? ਮੈਂ ਬਹਿਣਾ ਮੈਂ। ਨਹੀਂ ਬਹਿਣਾ। ਮੈਂ ਕਹਿਣਾ ਬਕਵਾਸ ਬੰਦ ਕਰ ਲਾ, ਹੁਣ ਮੈਂ ਕੁੱਟਣ ਲੱਗ ਪੈਣਾ ਤੈਨੂੰ। ਅੱਛਾ ਚੱਲ ਠੀਕ ਆ, ਰੋ ਨਾ ਚਲਾ, ਤੈਨੂੰ ਕਸ਼ਤੀ 'ਚ ਵੀ ਪਾਉਣਾ। ਦਾਦਾਬੂ ਮੇਰੇ ਬਾਰੇ ਦਾਦਾਬੂ ਮੈਂ ਆਇਆ ਹੁਣੇ। ਮੈਨੂੰ ਆਪਣਾ ਦੋਸਤ ਸਮਝ, ਮੈਂ ਤੈਨੂੰ ਕੁਛ ਨਹੀਂ ਕਹਿੰਦਾ। ਮੈਂ ਤੇਰੇ ਵਾਸਤੇ ਚਾਕਲੇਟ ਲੈ ਕੇ ਆਇਆ ਮੈਂ। ਆ ਦੇਖ ਸਾਰੇ ਖਾ ਲਾ, ਹੌਲੀ ਚਲੋ ਬਾਹਰ ਆਓ। ਚੱਲ ਮੈਨੇ ਇੱਥੇ ਖਾ ਲਾ। ਮਾਨੋ ਬਿੱਲੀ ਆਲੇ ਹੋਰ ਖਾ ਲਾ। ਕਿੱਥੇ ਗਈ ਆਜਾ ਬਾਹਰ। ਦਾਦਾਬੂ ਮੇਰਾ ਦੋਸਤ। ਕੋਈ ਦੋਸਤ ਨਹੀਂ ਮੈਂ, ਮੇਰੇ ਨਾਲ ਰੁੱਸੇ ਆ। ਨਹੀਂ ਕੋਈ ਗੱਲ ਨਹੀਂ। ਇਹਨਾਂ ਨੂੰ ਪਤਾ ਨਹੀਂ ਨਾ ਹਲੇ। ਕੀ ਨਹੀਂ ਪਤਾ ਵੀ ਮੈਨੂੰ ਹੈ? ਇੱਧਰ ਦੇਖੋ ਕੌਣ ਆਇਆ। ਕੌਣ ਆਇਆ? ਕੀ ਮਤਲਬ? ਆਏ ਪਿੱਛੇ ਹੋ ਕੇ ਖਲੋ ਇਹਦੇ ਕੋਲੋਂ। ਮੇਰਾ ਦੋਸਤ ਆ। ਦੋਸਤ ਕੋਈ ਨਹੀਂ, ਚੱਲ ਇੱਧਰ ਆ। ਜੇ ਉਹਨੇ ਤੈਨੂੰ ਚੁੰਝ ਮਾਰ ਦਿੱਤੀ ਤੇ ਫੇਰ ਤੈਨੂੰ ਆਈ ਮੇਰੇ ਦਾਦਾਬੂ ਸਟਾਪ ਅਪ ਨਾ। ਕਿਉਂਕਿ ਇਹ ਮੇਰਾ ਪੋਤਾ ਵਾ। ਪੋਤਾ ਤੂੰ ਆ? ਨਹੀਂ ਹੁੰਦਾ ਰੇ, ਪਰੇ ਦਫਾ ਹੋ ਜਾ। ਥੱਲੇ ਹੋ ਜਰਾ, ਤੈਨੂੰ ਮੈਂ ਦੱਸਾਂ। ਮੈਂ ਚਪੇੜ ਮਾਰਨੀ ਮੂੰਹ ਤੇ। ਦਫਾ ਹੋ ਜਾ। ਤੂੰ ਹੋ ਜਾ। ਬਗੈਰਤ। ਝੂਟੇ ਮਾਟੇ ਦਾਦਾਬੂ ਝੂਟੇ ਲੈਣੇ। ਜਾ ਮੈਂ ਨਹੀਂ ਤੇਰੇ ਨਾਲ ਬੋਲਦਾ ਵੀ।